हाँ जी, सत श्रीकाल जी सारे ना। वधिया फार्म यूट्यूब चैनल ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਲੋਕ ਸਿੰਘ ਹੁਣਾਂ ਕੋਲ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ? ਠੀਕ ਠਾਕ ਆ ਜੀ। ਸਿਹਤ ਕਿੰਦੇ ਜ਼ਿਆਦੀ ਢਿੱਲੀ ਹੋ ਗਈ ਵਿੱਚੋਂ? ਹਾਂਜੀ ਹਾਂਜੀ। ਅਜੇ ਵੀ ਕੰਮ ਡਾਊਨ ਹੀ ਜਾਪਦਾ? ਕੰਮ ਡਾਊਨ ਆ ਜੀ, ਮੇਰੇ ਹਸਪਤਾਲੋਂ ਕੱਲ ਪਰਸੋਂ ਆ। ਅੱਛਾ, ਹਸਪਤਾਲ ਵਾਵਾ ਦਿਨ ਲੱਗ ਗਿਆ ਉੱਥੇ, ਹੈਨਾ? ਠੀਕ ਆ। ਤੇ ਆ ਗਾਵਾਂ ਫਿਰ ਕਹਿੰਦੇ ਪਹਿਲਾਂ ਦੀਆਂ ਲਿਆਂਦੀਆਂ ਵਾ? ਲਿਆਂਦੀਆਂ ਇਹ ਗਾਈਆਂ। ਅੱਛਾ, ਇਹ ਮੁੜ ਕੇ ਸੇਵਾ ਸਾਵਾ ਨਹੀਂ ਹੋਈ, ਮੈਂ ਹਸਪਤਾਲ ਲਿਆਣੇ ਨੂੰ। ਅੱਛਾ, ਲੈ ਕੇ ਫਿਰਦੇ ਰਹੇ। ਠੀਕ ਆ, ਉਹੀ ਗਾਵਾਂ ਲੈ ਕੇ ਤੇ ਬਾਅਦ ਚ ਸਰੀਰ ਢਿੱਲਾ ਹੋ ਗਿਆ ਇੱਕਦਮ ਹੀ। ਠੀਕ ਹੈ, ਚਲੋ ਇਹ ਵੀ ਕੁਦਰਤੀ ਚੀਜ਼ਾਂ ਦਾ ਕੋਈ ਪਤਾ ਨਹੀਂ ਲੱਗਦਾ। ਕੋਈ ਪਤਾ ਨਹੀਂ ਲੱਗਦਾ। ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਕਰੀ ਆਪਣਾ। ਮੇਰਾ ਨਾਮ ਤਰਲੋਕ ਸਿੰਘ ਜੀ। ਪਿੰਡ ਬੁੱਤ ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ, ਹੈ ਨਾ? ਠੀਕ ਹੈ। ਤੇ ਜਿਹੜੀ ਪਹਿਲੇ ਨੰਬਰ ਤੇ ਗਾਂ ਵਾ, ਕਿੰਨਵਾਂ ਸੂਆ ਸੂਈ ਆ ਇਹ ਗਾਂ ਜੀ? ਦੂਜੇ ਸੂਏ ਆ। ਅੱਛਾ, ਇਹ ਇਹ ਇਸ ਵੇਲੇ 16 ਲੀਟਰ ਪੱਕਾ ਮਿਣ ਕੇ ਲੈ ਜੇ ਦੁੱਧ, ਉਸ ਤਰ੍ਹਾਂ 18 ਲੀਟਰ ਕੱਢਦੀ ਆ। ਅੱਛਾ, ਮੈਂ 2 ਲੀਟਰ ਘੱਟ ਹੀ ਦੱਸੂ ਕਿਉਂਕਿ ਤੂੜੀ ਤਾੜੀ ਪੱਠੇ ਹੈ ਨਹੀਂ ਗੇ। ਠੀਕ ਆ, ਇਹ 18 ਪਲੱਸ ਦਊਗੀ। ਇਹ ਆ ਕਿ ਚਲੋ ਇੱਕ ਸਾਂਭ ਸੂੰਭ ਵੀ ਥੋੜ੍ਹੀ ਹੈ, ਜਿਸ ਤਰ੍ਹਾਂ ਕਾਫੀ ਦਿਨ ਹਸਪਤਾਲ ਨਿਕਲ ਗਏ ਤੁਹਾਡੇ ਵੀ, ਤੇ ਪਿੱਛੇ ਕੋਈ ਸਾਂਭੀਆਂ ਸੁੰਭੀਆਂ ਗਈਆਂ ਨਹੀਂ ਇਹੋ ਜਿਹੀਆਂ? ਜਿਹੜਾ ਕੋਈ ਆਈ ਬੇਸ਼ੱਕ, ਮੈਂ ਝੂਠ ਹੀ ਮਾਰਦਾ, ਮੇਰੀ ਫਾਈਲ ਗੁਰੂ ਰਾਮਦਾਸ ਦੀ ਬਣੀ ਹੋਈ, ਉਹ ਵੇਖ ਨਹੀਂ ਸਕਦਾ। ਅੱਛਾ, ਅੱਜ ਵੀ ਹੁਣ ਤੁਸੀਂ ਕਹਿੰਦੇ ਕਿ ਬਿਲਕੁਲ ਮਜਬੂਰੀ ਕਾਰਨ ਵੀਡੀਓ ਬਣਾਉਣੀ ਪੈਂਦੀ ਹੈ, ਨਹੀਂ ਤੇ ਕੋਈ ਕਹਿੰਦੇ ਵਾਹ ਨਹੀਂ ਹੈਗੀ। ਠੀਕ ਹੈ, ਤੇ ਹੁਣ 16 ਲੀਟਰ ਜਿਹੜਾ ਤਿਆਰ ਉਹਦੇ ਕੋਲ ਬਿਲਕੁਲ ਤਿਆਰ ਹੈ ਜੀ, 2 ਡੰਗ ਚੋ ਕੇ ਬੇਸ਼ੱਕ ਛੱਡ ਜੇ। ਅੱਛਾ, ਜੇ ਨਾ ਚੋਲੇ ਖੁੱਲੀ। ਅੱਛਾ, ਮੈਂ ਇਹ ਨਹੀਂ ਆਂਦਾ ਵੀ ਸੌਦਾ ਕਰਕੇ ਖੁੱਲੀ ਚੋ ਕੇ ਦੇ। ਅੱਛਾ, ਜਿੰਨੀ ਮਰਜ਼ੀ ਚਵਾਈ, 2 ਟਾਈਮ ਕਰ ਲੈ, 3 ਟਾਈਮ ਕਰ ਲੈ। ਹਾਂ, ਤੇ ਠੀਕ ਹੈ, ਤੇ ਬਾਕੀ ਗਾਂ ਕੋਈ ਸੇਵਾ ਕਰੂਗਾ ਤੇ ਵੱਧ ਵੀ ਜਾਊਗੀ, ਹੈ ਨਾ ਜੀ? 18 ਪਲੱਸ ਦਊ। ਅੱਛਾ ਜੀ, ਇਹ ਜਿਹੜੇ ਘਰੋਂ ਲੈਂਦੀ ਆ, ਪਹਿਲੇ ਸੂਏ ਨੇ 20 ਲੀਟਰ ਦੁੱਧ ਦਿੱਤਾ, ਹਰ ਕਿ ਅਸੀਂ 22 ਲੀਟਰ ਦੀ ਆਸ ਰੱਖਦੇ ਹਾਂ, ਪਰ ਹੁਣ ਅੱਛਾ ਸਾਡੀ ਸੇਵਾ ਹੈ ਜੀ। ਠੀਕ ਹੈ, ਚਲੋ ਫਿਰ ਤੋਰ ਕੇ ਵਿਖਾ ਦਈਏ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਚੰਗੀ ਵੈੜ ਆ, ਬਾਕੀ ਸੋਹਣੀ ਵੈੜ ਆ, ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਚੰਗਾ ਤੋਰ ਦਿਓ ਜੀ ਇੱਕ ਵਾਰੀ ਇਹਨੂੰ। ਆਹ ਬੱਚਾ ਮਗਰ ਇਹਦੇ ਬੱਛਾ ਆ। ਇਹ ਗਾਵਾਂ ਜਿਹੜੀਆਂ ਲਿਆਂਦੀਆਂ ਤੇ ਵੇਚਣ ਲਈ ਸੀ, ਪਰ ਗਾਵਾਂ ਲਿਆਉਣ ਤੋਂ ਬਾਅਦ ਜਿਹੜੀ ਕਹਿੰਦੀ ਕਿ ਸਿਹਤ ਇੱਕਦਮ ਜਿਹੜੀ ਢਿੱਲੀ ਹੋ ਗਈ, ਫਿਰ ਕਾਫੀ ਦਿਨ ਹੋਸਪਿਟਲ 'ਚ ਵੀ ਨਿਕਲ ਗਏ, ਤੇ ਉਹਦੇ ਕਰਕੇ ਜਿਹੜਾ ਵਾ ਥੋੜ੍ਹੀ ਸਾਂਭ ਸੂੰਭ ਕਹਿੰਦੇ ਕਿ ਘੱਟ ਕੀਤੀ ਗਈ ਆ। ਬਾਕੀ ਸਰੀਰ ਢਿੱਲਾ ਹੋਣ ਤੱਕ ਕੋਈ ਪਤਾ ਨਹੀਂ ਲੱਗਦਾ। ਲੈ ਜਾਓ ਜੀ, ਤੇ ਕੀ ਰੱਖਣਾ ਆਪਾਂ ਇਹਦਾ ਮੁੱਲ ਫਿਰ? ਇਹਦਾ ਮੁੱਲ ਜੀ 50,000 ਰੁਪਇਆ ਜੀ। 50,000? 2,000 ਵਿੱਚੋਂ ਛੋਟ ਕਰਾਂ ਜੀ। ਅੱਛਾ, ਹੋਰ 1,000 ਛੱਡ ਦੂੰ, ਪੂਰੇ 47 ਦੀ ਦੇ ਦੋਗੇ? 47 ਦੀ ਛੋਟ ਛੱਪਾ ਕਰੂੰ। ਚਲੋ, ਮੌਕੇ ਤੇ ਕੋਈ ਮਾਨਤਾਨ ਹੋਰ ਮਾਸਾ ਮੋਟ ਕਰ ਦੋਗੇ, ਕੋਈ ਫੋਨ ਲਾਵੇ, ਹੈ ਨਾ? ਹਾਂ, ਤੇ ਬਾਕੀ ਮੈਂ ਮੋੜਦਾ ਨਹੀਂ ਕਿਸੇ ਨੂੰ, ਮੈਂ ਦੇ ਦੇਣੀ, ਮੈਂ ਆਪ ਠੀਕ ਨਹੀਂ ਹੈਗਾ ਸੇ। ਠੀਕ ਹੈ, ਹਾਂ ਠੀਕ ਹੈ ਜੀ। ਬਾਕੀ ਕਹਿੰਦੇ ਕਿ ਦੇ ਦੇਣੀਆਂ ਵਾ ਜਿਹੜੀਆਂ ਵਾ, ਸਾਂਭਣ ਖੁਣੋ ਜਿਹੜੀਆਂ ਹੁਣ ਸਾਂਭਣੀਆਂ ਫਿਰ ਔਖੀਆਂ ਹੋ ਜਾਂਦੀਆਂ ਵਾ। ਤੇ ਹੁਣ ਕਾਹਲੀ ਗੱਭਣ ਆ, ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ। ਇਹਨੇ ਕਿੰਨਵਾਂ ਸੂਆ ਸੋਣਾ ਜੇ? ਦੂਸਰਾ ਸੂਆ ਆ, ਕਿੰਨਾ ਕੁ ਦੁੱਧ ਚਵਾਜੂਗੀ ਇਹ? 14-15 ਲੀਟਰ ਕੱਢੂਗੀ। ਅੱਛਾ, 14-15 ਲੀਟਰ ਕੱਢ ਦੂਗੀ, ਤੇ ਕਿੰਨਾ ਕੁ ਟਾਈਮ ਲੱਗਦਾ ਜੀ ਉਹ ਜੇ ਸੋਣ ਚ? 10-12 ਦਿਨ ਰਹਿੰਦੀ ਇਹ। ਅੱਛਾ, ਲਿਆ ਖੋਲੋ, ਹਾਂ ਫਿਰ ਤੋਰ ਦਈਏ ਇਹਨਾਂ ਨੂੰ। ਹਾਂ ਦੇਖ ਸਕਦੇ ਜੀ, 14-15 ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਦੁੱਧ ਚਵਾਜੂਗੀ, ਅਜੇ 10-12 ਦਿਨ ਹੀ ਲੈ ਜਾਊਗੀ ਸੂਨ 'ਚ। ਲੈ ਜਾਓ ਜੀ, ਬਾਕੀ ਚੰਗੇ ਕੱਦ ਕਾਟਤੀ ਆ। ਲੈ ਜਾਓ ਲੈ ਜਾਓ, ਅਤੇ ਕੀ ਫਿਰ ਮੁੱਲ ਰੱਖਣਾ ਆਪਾਂ ਇਹਦਾ? ਇਹਦਾ 35,000 ਜੀ। 35,000,
बाकी मौके तो माता होर कर दोगे कि 2000 छड़ दूं 33 दी दे। अच्छा 33000 दी मैं दे ही देनी है जी। अच्छा को फोन लावे एक करी है ना। ठीक है देखे तसल्ली करके खड़े अपने। ठीक है जी ठीक है जी बहुत बहुत धन्यवाद जी। बाकी आ दो जड़ियां चबकाऊ कीतियां बाकी कोई वीर इत्थे आ गया अपनी तसल्ली करके वेस चाह के फिर ही खड़े जी। हाँ जी दोस्तों वीडियो पूरा देख ली बहुत बहुत धन्यवाद जी।